लो वीरो हुण आपां तुहाडी सेवा दे विच हाजर हांगे दूजा पार्ट लैके लौंगोवाल घोड़ियां दी रिंग दे विचों जिहड़ी कि अज आपणे ए डेट उलीकी गई सी 6 नवंबर नूं दिखाउणे आ तुहानूं मारवाड़ी दे विच विशेरी दूजा पार्ट आपां अपलोड कर रहे हुण ते इस पार्ट दे विच दिखाउणे आ तुहानूं विशेरी जिहड़ी कि वीर लैके आए ने सरदार नौजवान लौंगोवाल दी धरती ਜ਼ਿਲ੍ਹਾ ਸੰਗਰੂਰ ਦੀ ਲੌਂਗੋਵਾਲ ਦੀ ਧਰਤੀ ਤੋਂ ਦਿਖਾ ਰਹੇ ਹਾਂਗੇ ਤੁਹਾਨੂੰ ਮਾਰਵਾੜੀ ਵਿਸ਼ੇਰੀ ਬਾਈਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਪੁੱਛਾਂਗੇ ਇਹ ਰਿੰਗ ਦੇ ਵਿੱਚ ਮੌਜੂਦ ਹੈ ਇਸ ਸਮੇਂ ਇੱਕ ਇੱਕ ਕਰਕੇ ਜਾਨਵਰ ਨੂੰ ਰਿੰਗ ਦੇ ਵਿੱਚ ਬੁਲਾਇਆ ਜਾ ਰਿਹਾ ਹੈਗਾ ਬੜੀ ਇੱਲਤ ਕਰਦੇ ਆ ਪਰ ਮੇਰੇ ਵੀਰੇ ਨਾਮ ਹੀ ਇੱਲਤੀ ਆ ਬੰਦੇ ਬਾਹਲੇ ਵਧੀਆ ਨੇ ਬੜਾ ਸ਼ਾਂਤ ਸੁਭਾਅ ਹੈ ਸਾਡੇ ਭਰਾਵਾਂ ਦਾ ਬੜੀ ਨਿਮਰਤਾ ਹੈ ਸੋ ਹਾਂਜੀ ਬਹੁਤ ਵਧੀਆ ਗੱਲਬਾਤ ਲੱਗੀ ਤੇ ਸਰਦਾਰ ਨੌਜਵਾਨ ਵੀਰ ਖੜੇ ਨੇਗੇ ਇਹਨਾਂ ਤੋਂ ਪੁੱਛਾਂਗੇ ਕਿ ਕੀ ਗੱਲਬਾਤ ਰਹੂ ਘੋੜੀ ਦੀ ਬਲੱਡ ਲਾਈਨ ਵੀ ਆਪਾਂ ਪੁੱਛਾਂਗੇ ਥੋੜ੍ਹਾ ਜਿਹਾ ਹਲੇ ਮੈਨੂੰ ਲੱਗਦਾ ਮੁਕਾਬਲੇ ਦੇ ਵਿੱਚ ਆਪਣੇ ਜੱਜ ਸਾਹਿਬਾਨ ਇਹਨੂੰ ਦੇਖ ਰੇਖ ਰਹੇ ਨੇ ਪਰਖ ਰਹੇ ਨੇਗੇ ਇੱਕ ਇੱਕ ਚੀਜ਼ ਆ ਦੇ ਜਿਹੜੇ ਉਹਦੇ ਨੰਬਰ ਆ ਉਹ ਲਗਾਏ ਜਾ ਰਹੇ ਨੇਗੇ ਬਹੁਤ ਹੀ ਜ਼ਿਆਦਾ ਸੋਹਣੀ ਵਿਸ਼ੇਰੀ ਆਪਾਂ ਨੂੰ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ ਹਾਂਜੀ ਦੇਖ ਸਕਦੇ ਹੋ ਵੀਰੋ ਨੌਜਵਾਨ ਵੀਰ ਖੜ੍ਹੇ ਨੇਗੇ ਆਪਣੇ ਪਾਸ ਅਤੇ ਵਿਸ਼ੇਰੀ ਤੁਸੀਂ ਦੇਖ ਸਕਦੇ ਹੋ ਮੈਂ ਤਰਸੇਮ ਬਾਈ ਨੂੰ ਕਹੂੰਗਾ ਵੀ ਆਲਾ ਦੁਆਲਾ ਘੁੰਮ ਕੇ ਦਿਖਾ ਦੇ ਇਹਨੂੰ ਵਿਸ਼ੇਰੀ ਦੇ ਕੋਈ ਵਿੱਚ ਦਿਖਾਉਣ ਤੋਂ ਕੋਈ ਕਮੀ ਨਾ ਰਹੇ ਜੀ ਆਪਾਂ ਨੂੰ ਵੀ ਅਤੇ ਆਪਣੇ ਬਾਈ ਐਂ ਨਾ ਕਹਿਣ ਵੀ ਬਾਈ ਦਿਖਾਇਆ ਕੁਛ ਇਹ ਨਹੀਂ ਕਿ ਗੱਲਾਂ ਦਾ ਕੜਾਹ ਜ਼ਿਆਦਾ ਬਣਾ ਕੇ ਰੱਖਦਾ ਕੜਾਹ ਨਹੀਂ ਬਣਾਉਣਾ ਅੱਜ ਆਪਾਂ ਨੇ ਗੱਲਾਂ ਦਾ ਅਤੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਆ ਜਿਹੜੀ ਉਹ ਕੈਮਰੇ ਰਾਹੀਂ ਦਿਖਾ ਰਹੇਗੇ ਤਰਸੇਮ ਬਾਈ ਆਪਣਾ ਜਿਹੜਾ ITD ਲਈ ਫਿਰਦਾ ਗਾ ਉਹਦੇ ਨਾਲ ਆਪਾਂ ਦਿਖਾ ਰਹੇਗੇ ਸਾਰੀ ਗੱਲਬਾਤ ਤੁਹਾਨੂੰ ਅਤੇ ਪਿੰਡੇ ਦੀ ਸ਼ਾਇਨ ਹੈਗਾ ਜਿਹੜੀ ਉਹ ਬੜੀ ਜ਼ਬਰਦਸਤ ਲੱਗੀ ਆਪਾਂ ਨੂੰ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇਗੀਆਂ ਕਿਉਂਕਿ ਜ਼ਿਆਦਾਤਰ ਆਪਾਂ ਤਾਂ ਬੱਕਰੀਆਂ ਵਿੱਚ ਫਿਰਿਆ ਪਰ ਅੱਜ ਘੋੜਿਆਂ ਦੇ ਵਿੱਚ ਦੇਖ ਰਿਹਾ ਵੀ ਹਾਂ ਪਿੰਡੇ ਬੜੀ ਸ਼ਾਈਨਿੰਗ ਹੈਗੀ ਇਹੀ ਗੱਲ ਆਪਾਂ ਜਦੋਂ ਖੁਰਾਕ ਆਪਾਂ ਚੰਗੀ ਦਿੰਦੇ ਨਾ ਪਿੰਡਿਆਂ 'ਤੇ ਵੀ ਸ਼ਾਈਨਿੰਗ ਚੰਗੀ ਆਉਂਦੀ ਹੈਗੀ ਜਾਨਵਰਾਂ ਦੀ ਹੈ ਨਾ ਅਤੇ ਵੀਰ ਹੁਣ ਆਪਣੇ ਜੱਜ ਸਾਹਿਬਾਨ ਕਹਿੰਦੇ ਇਹਨੂੰ ਤੋਰ ਕੇ ਦਿਖਾਓ ਅਤੇ ਤੋਰ ਕੇ ਚਾਲ ਢਾਲ ਆ ਜਿਹੜੀ ਉਹ ਦਿਖਾਈ ਜਾ ਰਹੀ ਹੈਗੀ ਇਸ ਜਾਨਵਰ ਦੀ ਤੁਸੀਂ ਦੇਖ ਸਕਦੇ ਹੋਗੇ ਤੋਰ ਦੇ ਨੰਬਰ ਆ ਜਿਹੜੇ ਉਹ ਬਾਈ ਕਹਿੰਦੇ ਲੱਗ ਰਹੇ ਨੇਗੇ ਉਹਦੇ ਵੀ ਨੰਬਰ ਲੱਗਦੇ ਹੈਗੇ ਆਪਾਂ ਨੇ ਗੱਲਬਾਤ ਕੀਤੀ ਸੀ ਪ੍ਰੋਫੈਸਰ ਸਾਹਿਬ ਨਾਲ ਉਹਨਾਂ ਨੇ ਦੱਸਿਆ ਵੀ ਆਹ ਚੀਜ਼ਾਂ ਦੇ ਨੰਬਰ ਆ ਜਿਹੜੇ ਇਹਨਾਂ ਜਾਨਵਰਾਂ ਦੇ ਵਿੱਚ ਲਗਾਏ ਜਾਂਦੇ ਨੇਗੇ ਇਹ ਚੀਜ਼ ਦੇਖੀ ਜਾਂਦੀ ਹੈਗੀ ਇਹ ਨੇਗੀਆਂ ਵਿਸ਼ੇਰੀਆਂ ਦੇਖੋ ਬਾਈ ਜੀ ਦੇਖੋ ਦੇਖੋ ਬਹੁਤ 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 ਸੋਹਣੀ ਜ਼ਬਰਦਸਤ ਗੱਲਬਾਤ ਆਪਾਂ ਨੂੰ ਲੱਗ ਰਹੀ ਹੈਗੀ ਮੈਂ ਗੱਲਬਾਤ ਤਾਂ ਉਹੀ ਫੇਰ ਕਹੂੰਗਾ ਵੀ ਚਾਲ ਢਾਲ ਤੋਂ ਲੈ ਕੇ ਪਿੰਡੇ ਦੀ ਸ਼ਾਈਨਿੰਗ ਵੀ ਬਹੁਤ ਜ਼ਬਰਦਸਤ ਲੱਗੀ ਚਿੱਟੇ ਚਿੱਟੇ ਪੈਰ ਮੱਥਾ ਚਿੱਟਾ ਲਓ ਵੀਰੋ ਆਪਾਂ ਦੂਸਰੀ ਵਿਸ਼ੇਰੀ ਦਿਖਾ ਰਹੇ ਹਾਂਗੇ ਇਸ ਪਹਿਲੇ ਰਾਊਂਡ ਦੀ ਦੂਸਰੇ ਭਾਗ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਬਾਈ ਇਕੱਲੇ ਲੈ ਕੇ ਪਹੁੰਚਿਆ ਹੋਇਆ ਬੜੀ ਠੰਡੀ ਅਤੇ ਸ਼ਾਂਤ ਸੁਭਾਅ ਦੀ ਵਿਸ਼ੇਰੀ ਹੈ ਜਿਹੜੀ ਆਪਾਂ ਨੂੰ ਲੱਗੀ ਹੈ ਅਤੇ ਬਿਲਕੁਲ ਸ਼ਾਂਤ ਸੁਭਾਅ ਦੀ ਵਿਸ਼ੇਰੀ ਐਨ ਬਾਈ ਲੈ ਕੇ ਖੜ੍ਹਾ ਹੋਇਆ ਗਾ ਅਤੇ ਗਰੋਥ ਵੀ ਬਹੁਤ ਚੰਗੀ ਹੈਗੀ ਜਿਸ ਹਿਸਾਬ ਨਾਲ ਇਹ ਦੁੱਧ ਦੰਦਾਂ ਦੇ ਵਿੱਚ ਬੱਚੇ ਨੇਗੇ ਨਜ਼ਾਰਾ ਬੰਨਿਆ ਪਿਆ ਪੂਰਾ ਅਤੇ ਗੱਲਬਾਤ ਬਾਈ ਤੋਂ ਤੁਸੀਂ ਦੇਖ ਸਕਦੇ ਹੋਗੇ ਸ਼ੇਰੀ ਤੁਸੀਂ ਦੇਖ ਸਕਦੇ ਹੋਗੇ ਬਾਈ ਜੀ ਨਾਲ ਹਾਈਟ ਕਿੰਨੀ ਹੈ ਬਾਈ ਜੀ ਹਾਈਟ ਅੱਛਾ 61 ਇੰਚ ਤੋਂ ਉੱਪਰ ਹੈਗੀ ਬਾਈ ਜੀ ਕਹਿੰਦੇ ਹਾਈਟ ਅਤੇ ਆਪਾਂ ਨੂੰ
हिंदी च बाई जी गलबात कर रहे सीगे ते 61 इंच तो उपर आ गई, 61.5 कह सकते होंगे ते अपन गलबात पूरी वधिया लगी। दूसरे बन्ने तो दिखाने तरसेम बाई नूं कहिंदा मैं इधर आ गए, कल्ले पैर फड़ फड़ के मतलब कि इन्हां दी उत्थों भी चेक आ जिहड़ा उह कीता जांदा गा, कोई भी चीज़ छड्डी नहीं जा रही, काफ़ी चीज़ां ने इन्हां दे विच जानवरां दे विच। बाई जी अपने जौनी प्रोफेसर मोहन माजरे तो संघोल नेड़ों ये बाई जी अपने पास पहुँचे ने, जज साहबान ने अपने ते बहुत चंगी अते सोहनी जानकारी बाई जौनी जी रखते हैं गे। स्कैन स्कैन के नंबर आ जोड़े वह भी लगते हैं गे भी किस तरह इन्होंने वीर के स्कैन सामभ के रखा गया, वो चीज़ों के नंबर आ जोड़े लगते हैं गे, चाल ढाल वो तो लगन ही लगने ने गे। काफ़ी चीज़ें ने भाई कहें असं इन देखा तो परखा तो दसा कि की गलबात है जी रहेगी। तुम वीडियो के जुड़े रहना, जे वीडियो तो या चैनल पर तुम पहली बार आए हो तो चैनल में सबसक्राइब जरूर करो मेरा वीर बन के, तो विदेशों की धरती से बैठे वीर वास्ते कुछ खास गल् कहन जा रहे हैं कि बहुत सारे वीर विदेश की धरती से बैठे प्यार आ जोड़ा वो दें दे गे, चाहे उन्होंने इन्हों कित्या नहीं करना, चाहे वो बहुत डॉलर कमा रहे हैं पैसा कमा रहे हैं गे पाउंड कमा रहे हैं गे, ठीक है ना, पर वीर वो फोन करते रहते कि भाई जो तुहाडियां वीडियो देखते हैं गे बड़िया दिल नूं टुंब जांदियां नेगियां, दिल नूं लग जांदियां नेगियां ते देखण दा स्वाद आ जांदा, कहिंदे वी असीं चाहे ये जानवर रखने नहीं पर फिर भी असीं कहिंदे विरसे दे तौर ते अपने जानवर आ जिहड़े वो देखते रहने गे, तुहाडे असीं जानवर देखते रहने गे ते असीं पंजाब दा कल्चर बाहर भी जाके देखते हैं। बहुत सारे वीर कहिंदे हुंदे ने कि असीं बाहर भी इन्हां जानवरां नूं लै के जावांगे, तो जिहड़े जानवरों का शौक है जिहड़ा रखते हैं बाई नूं कहूँगा तरसेम नूं भी चाल ढाल दिखाई चल कैमरे दे राही, तो बहुत अथरी बछेरी लगी, सुभाव बड़ा चंगा लग्या, मेन गल है जिहड़ी बिल्कुल ऐन शांत सुभाव दे विच बछेरी ने गेड़ा कढ़िया, ठीक है ना, खड़ी भी रही है तो तुसीं देखो खड़ी नूं बछेरी नूं बिल्कुल ऐन पूरा परफेक्ट तरीके दे नाल खड़ी हैगी, लाजवाब गलबात लगी अपन नूं पैरां तो लैके चाल ढाल जो भी गर्दन ठीक है कन्नां तो लैके काफ़ी लै वीर गया बाहर, हुण देखदे आं किहड़ी बछेरी आउंदी आ रिंग दे विच उह आपां तुहानूं दिखावांगे। 133 नंबर वाली बछेरी है जिहड़ी उह इत्थे आ रही है, 133 नंबर दिखावांगे किहड़ी बछेरी आ रही है, तुसीं बने रहना वीडियो च। लो भराओ 133 नंबर बछेरी आउंदी हैगी, वाह जी वाह लाजवाब गलबात, दिखाउने तुहानूं इहदे भी चाल ढाल ते दिखावांगे खीर दे विच की नंबर आ जिहड़े लगदे नेगे किथे किहड़े स्थान ते जानवर आ जिहड़ा उह आ रिहा गा। दिखा रहे गे मक्खी जी नहीं कह सकते होंगे। लो वीरो देखा ही जा रहा है इस पछेरी के तो दंद जिहड़े वो देखे जा रहे ने, मेन गल जिहड़ी हुंदी है कि अपने दंद हो गए है ना, ये चीज़ा हो गई चाल ढाल ये चीज़ा देखनिया बड़ी जरूरी ने, ते बाई जी अपने प्रोफेसर साहब जौनी मोहन माजरे वाले दंदा तो देख रहे हैं कि चंगी तरह देख परख है जी की जा रही है जानवर की। जो आप गलबात करते हैं जिहड़ा इस घोड़ी का मालक वीर हैगा बाई जी, वो बाई है ठीक है, वो बाई जी गलबात करांगे ते की गलबात रहिंदी हैगी पुछांगे उन्होंने नाल गलबात करके। तुसीं देखना तस्वीर दे विच शेरी दी लो भरावो इस बछेरी की भी चाल ढाल है जी दिखाई जा रही हैगी, तो आप दिखाने तोर सिख लै कलहरी है मोर अब तुरना तोर पंजाबण की उही काम है जोड़ा होया पैगा, तो चंगी चाल ढाल है गी, बाकी वो समा दसूगा भी कि फट सैकेंड थर्ड तक रहा गा, आप वीडियो राही इंटरटेनमेंट ही कर सकते हैं गे, वीडियो राही घोड़ा दिखा सकते हैं चाल ढाल दिखा सकते हैं गे,
ਇੰਨਾ ਹੀ ਆਪਾਂ ਤੁਹਾਡੇ ਲਈ ਕਰ ਸਕਦੇ ਹਾਂਗੇ। ਲਓ ਵੀਰੋ ਇਹ ਵਛੇਰੀ ਹੈਗੀ ਪਹਿਲੇ ਨੰਬਰ ਦੀ ਵਛੇਰੀ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਅਤੇ ਤੁਸੀਂ ਦੇਖ ਸਕਦੇ ਹੋਗੇ ਕਿਸ ਤਰ੍ਹਾਂ ਲੱਗੀ ਇਹ ਵੀ ਤੁਸੀਂ ਕਮੈਂਟ ਕਰਕੇ ਦੱਸਣਾ। ਇਹ ਹੈ ਬਾਈ ਜੀ ਪਹਿਲੇ ਨੰਬਰ ਦੀ ਵਛੇਰੀ, ਪਹਿਲੇ ਨੰਬਰ 'ਤੇ ਜਸਪਾਲ ਸਿੰਘ ਬਾਈ ਜੀ ਦੀ ਵਛੇਰੀ, ਜਸਪਾਲ ਸਿੰਘ ਭੋਲਾ। ਦੂਸਰੇ ਨੰਬਰ ਦੀ ਵੀ ਆਪਾਂ ਤੁਹਾਨੂੰ ਵਛੇਰੀ ਹੈ ਜਿਹੜੀ ਉਹ ਦਿਖਾ ਰਹੇ ਹਾਂਗੇ, ਤੁਸੀਂ ਦੇਖ ਸਕਦੇ ਹੋਗੇ। ਬਸ ਕਬੱਡੀ ਦੇ ਮਸ਼ਹੂਰ ਕਮੈਂਟੇਟਰੀ ਹੁੰਦਾ ਨਾ ਬਾਈ ਜੀ, ਬਾਈ ਨਿੰਮਾ ਸ਼ੇਖੇ ਤੋਂ, ਪੱਕਾ ਨਾਮ ਕੀ ਹੈ ਬਾਈ ਦਾ? ਨਿਰਮਲ ਸਿੰਘ ਸਿੱਧੂ ਬਾਈ ਜੀ। ਆਪਾਂ ਨੂੰ ਕਬੱਡੀ ਦੇ ਜਿੱਥੇ ਹੁੰਦੇ ਨੇ ਮੈਚ ਉੱਥੇ ਮਿਲਦੇ ਰਹਿੰਦੇ ਨੇ, ਬਹੁਤ ਸੋਹਣੀ ਕਮੇਡੀ ਬਾਈ ਜੀ ਕਰਦੇ ਨੇ, ਪਰ ਅੱਜ ਆਪਾਂ ਇੱਥੇ ਘੋੜੀਆਂ ਦੇ ਸ਼ੋਅ 'ਤੇ ਬਾਈ ਜੀ ਨੂੰ ਬੁਲਾਇਆ। ਬਾਈ ਜੀ ਧੰਨਵਾਦ ਜੀ ਅਤੇ ਸਵਾਗਤ ਹੈ ਤੁਹਾਡਾ, ਅਤੇ ਕਿੱਦਾਂ ਲੱਗਿਆ ਉਰੇ ਆ ਕੇ? ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਤੁਹਾਡੇ ਸਰੋਤੇ ਆ, ਇਲਤੀ ਲਾਣਾ ਟੀਵੀ ਇੱਕ ਚੈਨਲ ਯੂਟਿਊਬ ਦੇ ਵਿੱਚ ਬਹੁਤ ਹੀ ਵੱਡਾ ਨਾਮ ਆ, ਹੈ ਨਾ, ਅਤੇ ਵੱਖਰੇ ਵੱਖਰੀਆਂ ਦੇ ਵਿੱਚ ਵੀ ਤੁਸੀਂ ਵੱਡੇ ਪੱਧਰ 'ਤੇ ਜਿਹੜਾ ਕੰਮ ਕੀਤਾ, ਇਸ ਚੀਜ਼ ਨੂੰ ਪ੍ਰਮੋਟ ਕੀਤਾ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਹੈ। ਮੈਨੂੰ ਬਹੁਤ ਵਧੀਆ ਲੱਗਿਆ ਜੀ ਅੱਜ ਇੱਥੇ ਆ ਕੇ, ਖਾਸ ਕਰਕੇ ਤੁਹਾਡਾ ਅਤੇ ਸਾਰੇ ਜੱਜ ਸਾਹਿਬਾਨ ਜਿੰਨੇ ਵੀ ਇੱਥੇ ਰੰਧਾਵਾ ਟ੍ਰੇਨਿੰਗ ਕੰਪਨੀ ਵਾਲੇ ਵੀਰ ਆ, ਸਾਰਿਆਂ ਦਾ ਹੀ ਬਹੁਤ ਹੀ ਵਧੀਆ ਨੇਚਰ ਹੈ। ਮੇਲਾ ਵੀ ਵੈਰੀ ਗੁੱਡ ਹੈ, ਬਿਲਕੁਲ ਨਜ਼ਾਰਾ ਆ ਗਿਆ ਜੀ ਆ ਕੇ। ਜਮਾਂ ਜਿਵੇਂ ਕਹਿੰਦੇ ਹੁੰਦੇ ਵੀ ਲੱਖ ਲੱਖ ਦੇ ਘੋੜੇ ਘੋੜੀਆਂ ਜਿਨ੍ਹਾਂ ਦੇ ਸਰੀਰਾਂ ਨੂੰ ਦੇਖ ਕੇ ਭੁੱਖ ਲੈਂਦੀ ਹੈ, ਉਹ ਅੱਜ ਜਾਨਵਰ ਇੱਥੇ ਪਹੁੰਚੇ ਹੋਏ ਆ। ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ ਦਾ ਆਪਾਂ ਨੇ ਥੋੜ੍ਹਾ ਸਮਾਂ ਲਿਆ ਕਿਉਂਕਿ ਇਹ ਜ਼ਿਆਦਾ ਇੱਥੇ ਮਸ਼ਰੂਫ ਨੇਗੇ,